ਕਹਿੰਦੇ ਵੀ ਸਾਂਝਾ ਪੰਜਾਬ ਚ ਆਏ ਸੀ ਆਪਾਂ ਕੈਲਗਰੀ ਚ ਅੱਜ ਅਸੀਂ ਲੱਭ ਲਿਆ ਮਿੱਠੀ ਵਾਲੇ ਪਰੌਂਠੇ ਅਤੇ ਆਲੂ ਵਾਲੇ ਪਰੌਂਠੇ ਫਰੋਜ਼ਨ ਪਕੌੜੇ ਔਡਰ ਕੀਤੇ ਸੀ ਮੱਛੀ ਵਾਲੇ ਡੇਢ ਘੰਟਾ ਹੋ ਗਿਆ ਉਹ ਵੀ ਨਹੀਂ ਆਇਆ ਹਜੇ ਤੱਕ ਆ ਗਏ ਬੰਦ ਕਰਦੇ ਪਕੌੜੇ ਅਜੇ Hey guys, welcome back to another video. आज अपन video vlog बना रहे हैं कैलगरी जान का सो आई जस्ट क्विकली रैप अप द एंटायर वीडियो इन अ शॉर्ट ड्यूरेशन तो अपना थोनों अज पंजाबी व्लॉग करके दिखावे मैं पहले हिंदी व्लॉग करता सीगा नाउ आई हैव शिफ्टेड टू अ न्यू प्लेस उदी मैं अलग वीडियो बनाऊंगा नाले आई विल जस्ट कवर एंटायर यू नो जिन्ना भी आप कर सके मैं अपने दोस्तों भी नाल चला हाँ तो दिस इज़ अ न्यू एक्सपीरियंस मैं हूँ काफ़ी टाइम बाद हमने ऑलमोस्ट 4 साल बाद मैं व्लॉगिंग फिर तो शुरू की है तो मैं पहली बार वीडियो बना रहा 4 सालों के बाद तो आई होप यू विल डेफिनेटली लाइक द वीडियो सो मैं पहले अपने रूममेट्स नाल आज कैलगरी घूम चला तो तुम्हें दिखाना कि मुंडे की किदा तैयारी चल रही है सो आ मुंडे तैयार हो रहे अंदर आ गुरजीत आ शोएब अंदर गया आप पूरा वीडियो व्लॉग करा लवी भाई आ रहे नाले क्यों भी की बनाता मुंडे डाइट बना रही है प्रोटीन शेक डाइट बना रही है कहते सवेरे सवेरे मुंडा कहना सीक्रेट डाइट आ चलो फिर चलो जी कितना लग रहा है तो ठीक है भाई नज़ारा दिखावा प्रेम बस एक घंटा टाइम रह गया सबनों कैलगरी पहुँचने आप बस बिच जी रुके से 10 मिनट लिए ब्रेक से टेम तो रुके से हल्का हल्का ब्रेकफास्ट कॉफी लेते सी हूँ आप गैस स्टेशन तक रुके गाइस वी हैव फाइनली रीच्ड एंड आप हूँ एक्चुअली जरा सा मेन काम से उही आप जिदा लवली भाई ने गड्डी लीती सी तो हूँ शीशे के काले कराने टिंट कराने से करके आप कैलगरी आए थे तो नाल थोड़ा जहा अपना ट्रिप भी हो जाएगा हूँ तुम्हें थोड़ी गड्डिया भी दिखावे लाइक यू कैन ऑलरेडी सी सम ब्यूटीफुल वहीकल्स है और आप आए हैं वैसे तो ऑटो स्पॉट है ZR ऑटो तो आप थोड़ी जी वीडियोस भी दिखावा थोड़ा जा गुरुद्वारे क्योंकि साडा गड्डी का काम थोड़ा ज़्यादा पै गया एंड उन्होंने टाइम लग रहा सो अपा के गुरुद्वारे वैसे कुछ आइडिया है कि नाम है गुरुद्वारा दशमेश अच्छा कैलगरी से लोकेशन से पैंता सो आप सोचे कि एक बार मत्था भी टेके बिकॉज जितने आप रहने करैन ब्रुक से उत्थे थोड़ा गुरु घर घट ही ने राइड तो अवेलेबल भी है नहीं तो लैट सी फिर अगे आके आप थोड़ा घूम फिर भी प्रोग्राम कैलगरी बहुत वधिया लगता है जा रहे गुरु घर दर्शन करावांगे ये जड़ा अज असीं ब्लॉग बना रहे हैं ए इहदा सब तों वध क्रेडिट जांदा एंजल भाभी नूं उहने सानूं मोटीवेट कीता कि हां कनेडा च बहुत चीज़ां इहनां नूं दिखाओ हणा आ सारे एंजल भाभी दे फैन नेगे मुंडेओ हाथ खड़ा करो कड़े कड़े एंजल भाभी दा फैन आ तां पक्का फैन है ए नहीं हैगे ए कच्चे आ कहते भी सांझा पंजाब च आए से आप कैलगरी च अज अं लभ लिया मेथी वाले परौंठे तो आलू वाले परौंठे फ्रोजन जेडे कि साढ़े उधर करैन ब्रुक च नहीं मिलते सो मुंडे कि फील कर रहे हैं सब कुछ मिल गया इंडियन फूड नाइस बहुत टाइम बाद
ਤੁਸੀਂ ਵੀ ਦੇ ਦਿਓ ਵਿਊ ਪੁਆਇੰਟ। ਆਪਾਂ ਪਹੁੰਚੇ ਸੀਗੇ ਰਾਇਲ ਪਾਨ ਹਨਾ ਬਾਈ, ਇੱਥੇ ਕਹਿੰਦੇ ਸਾਡੇ ਕੋਲ ਮਤਲਬ ਮੇਨ ਕੋਰਸ ਹੈ ਨਹੀਂ, ਰੋਟੀ ਵਗੈਰਾ ਸਾਨੂੰ ਲੱਗੀ ਸੀ ਭੁੱਖ, ਅਤੇ ਆਹ ਮੁੰਡੇ ਕਹਿੰਦੇ ਚਿਕਨ ਖਾਏ ਤੋਂ ਬਿਨਾਂ ਮੁੜਨਾ ਕੋਈ ਨਹੀਂ ਯਾਰ, ਹੁਣ ਆਏ ਹਾਂ ਅਕਸਰ ਇੰਨੀ ਦੂਰ, ਹੁਣ ਖਾ ਪੀ ਕੇ ਤਾਂ ਜਾਵਾਂਗੇ। ਹੁਣ ਇਹੀ ਸੋਚ ਰਿਹਾ ਵੀ ਕਿਹੜਾ ਆਹ ਬੰਬੇ ਚਪਾਟੀ ਹੈ ਨਾ, ਨਹੀਂ ਬੰਬੇ ਚਪਾਟੀ ਨਹੀਂ, ਆਈ ਥਿੰਕ ਪੰਜਾਬੀ ਇੰਡੀਅਨ ਕਜ਼ੀਨ ਆ, ਬੰਬੇ ਚਪਾਟੀ ਵਾਲਾ ਮੇ ਵੀ ਗੁੱਡ ਰਹੂਗਾ। ਸੋ ਜਾ ਰਹੇ ਹਾਂ, ਆਹ ਮੁੰਡੇ ਦੀ ਐਂਟਰੀ ਦੇਖ ਲਓ, ਐਂਟਰੀ ਤਾਂ ਮੈਂ ਕਹਿ ਤੀ ਆਪਾਂ ਨੂੰ ਗੇਟ ਖੋਲਣਗੇ, ਖੜ ਜਾ ਪਹਿਲਾਂ ਮੈਨੂੰ ਮੂਹਰੇ ਹੋਣ ਦਿਓ, ਉੱਦਾਂ ਨਹੀਂ ਤੁਹਾਡੀ ਐਂਟਰੀ ਹੋਣੀ। ਪ੍ਰੀ ਵੀ ਤੂੰ ਵੀ ਦੇਖ ਕੀ ਪੁਆਇੰਟ ਵਿਊ, ਤੂੰ ਬਹਿ ਜਾ ਗੱਡੀ ਜਾ ਕੇ। ਕਹਿੰਦੇ ਮੁੰਡੇ ਚੱਲੇ ਆ ਬਈ, ਅਸੀਂ ਆਏ ਸੀਗੇ ਪੰਜਾਬੀ ਇੰਡੀਅਨ, ਆਹ ਪਿੱਛੇ ਮਾੜਾ ਜਿਹਾ ਔਖਾ ਹੈ ਰਹਿਣ ਦੋ ਕੋਈ ਨਾ, ਅਤੇ ਹੁਣ ਕਰ ਲੱਗੇ ਆਪਾਂ ਐਂਟਰੀ, ਭੁੱਖ ਬੜੀ ਲੱਗੀ ਆ ਯਾਰ, ਆਹ ਮੁੰਡੇ ਨੂੰ ਬਾਹਲੀ ਭੁੱਖ ਲੱਗੀ ਆ, ਕਹਿੰਦਾ ਚਿਕਨ ਖਾਏ ਬਿਨਾਂ ਮੁੜਨਾ ਕੋਈ ਨਹੀਂ। ਪ੍ਰੀਵੀ ਕਿੱਦਾਂ ਫਿਰ ਆਪਾਂ ਨੂੰ ਇੱਥੇ ਜਾਣਾ ਚਾਹੀਦਾ ਜਾਂ ਇੱਧਰ ਬੰਬੇ ਚਪਾਟੀ? ਨਹੀਂ ਓਬਵੀਅਸਲੀ ਪੰਜਾਬੀ ਇੰਡੀਅਨ ਕਜ਼ੀਨ ਜਾਣਾ, ਬੰਬੇ ਤੇ ਆਈ ਥਿੰਕ ਸਾਡੇ ਕੋਲ ਮੇਨ ਕੋਰਸ ਮੈਨਿਊ ਨਹੀਂ, ਓਪਨ ਨਹੀਂ ਹੋਇਆ ਹਜੇ, ਆਪਾਂ ਨੂੰ ਉੱਧਰ ਹੀ ਜਾਣਾ ਪੈਣਾ ਵਾਪਸ, ਹਲੇ ਓਪਨ ਨਹੀਂ ਹੋਇਆ। ਓਏ ਆਪਾਂ ਫਿਰ ਬੰਬੇ 'ਚ ਹੀ ਚੱਲਦੇ ਹਾਂ, ਬੰਬੇ ਇਜ਼ ਅ ਬੈਟਰ ਦੈਨ ਮੇ ਬੀ, ਲਾਜਵਾਬ 'ਚ ਨਹੀਂ ਹੋਏਗਾ ਕੁਛ, ਨਹੀਂ ਲਾਜਵਾਬ ਇਜ਼ ਜਸਟ ਸਵੀਟਸ। ਸੋ ਆਪਾਂ ਇੱਥੇ ਚੱਲਦੇ ਹਾਂ ਫਿਰ, ਚੈੱਕ ਕਰਦੇ ਹਾਂ। ਗੁਰਜੀਤ ਕੀ ਆਰਡਰ ਕੀਤਾ ਯਾਰ? ਬਹੁਤ ਭੁੱਖ ਲੱਗੀ ਆ, ਪਕੌੜੇ ਆਰਡਰ ਕੀਤੇ ਸੀ, ਮੱਛੀ ਵਾਲੇ, ਡੇਢ ਘੰਟਾ ਹੋ ਗਿਆ ਉਹੀ ਨਹੀਂ ਆਏ ਹਜੇ ਤੱਕ, ਆ ਗਏ ਬੰਦ ਕਰਦੇ ਬੰਦ ਕਰਦੇ ਪਕੌੜੇ ਆ ਗਏ, ਨਹੀਂ ਆਏ ਪਕੌੜੇ ਨੂੰ ਤਰਸ ਗਏ ਮੁੰਡੇ, 400 ਕਿਲੋਮੀਟਰ ਟਰੈਵਲ ਕਰਕੇ ਆ ਪਕੌੜੇ ਆ ਜਾ। ਬੜੇ ਕਹਿੰਦੇ ਊਬਰਾਂ 'ਚ ਧੱਕੇ ਖਾ ਲਏ, ਹੁਣ ਆਪਣੀ ਰਾਈਡ ਜਿਹੜੀ ਰੈਡੀ ਹੈ, ਟੌਪ ਬਲੈਕ ਆਈ ਸਾਂ। ਕਿੱਦਾਂ ਹੁਣ? ਬਹੁਤ ਵਧੀਆ ਸਿਰਾ, ਐਕਸੀਲੈਂਟ ਬ੍ਰੋ। ਕਿੱਦਾਂ ਲੱਗਿਆ ਕੰਮ? ਇਟਸ ਰੀਅਲੀ ਗੁੱਡ। ਆਪਣੀ ਗੱਡੀ ਹੋ ਗਈ ਹੈ ਤਿਆਰ, ਸ਼ੀਸ਼ੇ ਵੀ ਹੋ ਗਏ ਪਲੈਨ, ਮੁੰਡੇ ਤਿਆਰ ਹੋ ਚੱਲ। ਇਹ ਨਹੀਂ ਪਾਣੀ ਚੋਂ ਨਿਕਲਦਾ ਜਾਏ ਜੇ ਲੱਸਣ, ਤੈਨੂੰ ਬਲੌਗ ਬਣਾ ਕੇ ਦਿਖਾਈਏ ਆਪਣੇ ਪੰਜਾਬੀ ਸਟਾਈਲ ਦੇ ਵਿੱਚ, ਸਰਦਾਰ ਆ ਜਾਏਗਾ ਨਾ ਬਲੌਗਾਂ 'ਚ, ਫਿਰ ਤਾਂ ਇੰਜਲ ਭਾਬੀ ਨੂੰ ਫੇਲ ਕਰ ਦਾਂਗੇ। ਨਹੀਂ ਸੋਰੀ ਇੰਜਲ ਭਾਬੀ ਨਹੀਂ ਫੇਲ ਕਰਨੀ, ਇੰਜਲ ਭਾਬੀ ਕਰਕੇ ਤਾਂ ਆਪਾਂ ਤੁਰੇ ਫਿਰਦੇ ਹਾਂ ਯਾਰ, ਉਹ ਤਾਂ ਇੰਸਪੀਰੇਸ਼ਨ ਆ ਆਪਣੀ, ਮੋਟਿਵ। ਕੰਮ ਹੀ ਬਹੁਤ ਆ, ਬੰਦੇ ਬਿਜ਼ੀ ਬਹੁਤ ਆ, ਹੁਣ ਆਪਾਂ ਕਸਟਮਰ ਕੇਅਰ 'ਤੇ, ਇੱਥੇ ਪਿੱਛੇ ਕਸਟਮਰ ਕੇਅਰ ਆ, ਇੱਥੇ ਤੁਸੀਂ ਪਹਿਲੇ ਟਿਕਟ ਕਰਾਇਆ ਸੀ, ਪੰਗਾ ਹੋ ਗਿਆ, ਅੱਜ ਤਾਂ ਬੰਦ ਹੈ ਸਿਸਟਮ। ਚਲੋ ਥੋੜ੍ਹਾ ਬਹੁਤ ਦਿਖਾਏ ਦਈਏ ਤੁਹਾਨੂੰ ਨੋਰਮਲ ਕੀ ਕੀ ਸਿਸਟਮ ਆ। ਓਏ ਬੰਦ ਹੈ ਭਰਾ, ਅੱਜ ਨਹੀਂ ਹੈ ਭਾਈ ਜੀ, ਫਿਰ ਯਾਰ ਆਪਣਾ ਪਲੈਨ ਕੈਂਸਲ ਨਹੀਂ ਹੁੰਦਾ, ਕੋਈ ਨਾ ਕਿਤੇ ਹੋਰ ਚੱਲਾਂਗੇ, ਬਹੁਤ ਵੱਡਾ ਕੈਟਗਰੀ ਆ। ਡਰਦਾ ਪਿਆ ਮੁੰਡਾ, ਦੇਖੋ ਟੱਚ ਦਾ
ਓਏ ਪਿੱਛੇ ਦੇਖ ਪਿੱਛੇ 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 ਓਏ ਪਿੱਛੇ ਦੇਖ मैं तीजा कपड़ा चेंज कर लिया उहदा अज तक कितने नहीं प्लान बनया साडा बस गड्डी दा काम कराना आई सी ओही हो गया दादा किथे आ गए गहरे उठे आ गए जिथे आउण दा सानू पूरा हक ही नहीं है दादा किथे आ गए ਲੈ ਵੀ ਮੁੰਡੇ ਆਪਾਂ ਆਏ ਸੀਗੇ ਮਾਲ ਫਿਰ ਅਤੇ ਉੱਪਰ ਕਹਿੰਦੇ ਸਮਾਨ ਲੈਣਾ ਹੈ ਕਹਿੰਦੇ ਬੈਗ ਚੱਕੀ ਫਿਰਦੇ ਆ ਕਰਨਗੇ ਕੁਛ ਦੇਖਦੇ ਹਾਂ ਸ਼ੋਪਿੰਗ ਕਰਕੇ ਦੱਸਾਂਗੇ ਫਿਰ ਸਾਨੂੰ ਕੀ ਬਣਦਾ ਲਓ ਜੀ ਗੁਰਜੀਤ ਨਹੀਂ ਹਟਦਾ ਗੁਰਜੀਤ ਕਹਿੰਦਾ ਸ਼ੂਜ਼ ਲੈ ਕੇ ਜਾਣੇ ਆ ਅਤੇ ਗੁਰਜੀਤ ਨੇ ਪਾਇਆ ਹੱਥ ਐਡੀਡਾਸ ਨੂੰ ਕਰਾ ਰਿਹਾ ਬਿਲਿੰਗ ਫਿਰ ਤੁਹਾਨੂੰ ਦਿਖਾਏਗਾ ਸ਼ੂਜ਼ ਘਰ ਜਾ ਕੇ ਜੀ ਆਪਾਂ ਲੱਗਿਆ ਹੁਣ ਸ਼ੂ ਲੈਣ ਅਤੇ ਆਹ ਹੈ ਆਪਾਂ ਨੂੰ ਪਸੰਦ ਜੀ ਇੰਡੀਆ ਦੇ ਹਿਸਾਬ ਨਾਲ ਬਣਦੇ ਆ 20-22 ਹਜ਼ਾਰ ਦੇ ਗੁਰਜੀਤ ਨੂੰ ਲੱਗ ਗਿਆ ਪੰਜ ਦੇ ਨੋਟ $5 ਦੇ ਨੋਟ ਦੇ ਗਿਆ 200-250 ਜਿੰਨੇ ਵੀ ਬਣੇ ਇਹਨਾਂ ਭਰਜਾਈ ਲਈ ਕੁਛ ਕੁ ਚੀਜ਼ਾਂ ਪਸੰਦ ਆਈਆਂ ਸੀਗੀਆਂ ਓਏ ਤੂੰ ਲੈਣਾ ਭਰਜਾਈ ਲਈ ਕੁਛ ਕੁ ਚੀਜ਼ਾਂ ਹੁਣ ਤੇਰਾ ਤਾਂ ਵਿਆਹ ਹੋਣਾ ਮਤਲਬ ਗੁਲਾਬੀ ਰੰਗ ਵਧੀਆ ਲੱਗਦਾ ਹੁੰਦਾ ਕੁੜੀਆਂ ਨੂੰ ਦੇਖ ਲਾ ਚੱਲ ਵੀ ਲੈ ਲਾ ਯਾਰ ਭਰਜਾਈ ਸੋਚ ਰਹੇ ਸੋਚ ਹਾਂ ਵੀ ਆਪਾਂ ਕੀ ਲੈਤਾ ਮੁੰਡੇ ਭਰਜਾਈ ਲਈ ਕੀ ਲੈਣਾ ਕਿਉਂ ਜਲੇ ਤੇ ਨਮਕ ਛਿੜਕ ਰਹੇ ਸਾਡੀ ਜ਼ਿੰਦਗੀ ਦਾ ਸੂਟ ਰਿਹਾ ਕੁੜੀਆਂ 'ਤੇ ਪੈਸਾ ਨਹੀਂ ਫੁੱਕ ਕਿਉਂਕਿ ਤੁਹਾਡੇ ਕੋਲ ਕੁੜੀ ਨਹੀਂ ਹੈਗੀ ਫੁੱਕੋਗੇ ਲੈ ਬਈ ਸ਼ੋਪਿੰਗ ਕਹਿੰਦੇ ਡਨ ਹੁਣ ਮੁੰਡੇ ਚੱਲੇ ਆ ਹੋਰ ਕਿਤੇ ਘੁੰਮਣ ਦੇਖਦੇ ਹਾਂ ਕਿਹੜੀ ਲੋਕੇਸ਼ਨ ਮਿਲਦੀ ਆ ਸੋ ਗਾਇਜ਼ ਆਪਾਂ ਆਲਮੋਸਟ ਆਪਣੇ ਘਰ ਵਾਪਸ ਚੱਲਣ ਜਾ ਰਹੇ ਹਾਂ ਅਤੇ ਦੋ ਘੰਟੇ ਪਏ ਹੈ ਡਰਾਈਵ ਇੱਕ ਡੇਢ ਘੰਟੇ ਦੀ ਡਰਾਈਵ ਰਹਿ ਗਈ ਹੈ ਆਪਾਂ ਪੂਰਾ ਵਲੋਗ ਜ਼ਿਆਦਾ ਸ਼ੂਟ ਕੀਤਾ ਨਹੀਂ ਕਿਉਂਕਿ ਫੋਨ ਵੀ ਡੈਡ ਹੋ ਗਿਆ ਸੀਗਾ ਪਲੱਸ ਥੱਕ ਗਏ ਸੀਗੇ ਕਿਉਂਕਿ ਸਵੇਰੇ 4 ਵਜੇ ਦੇ ਉੱਠੇ ਸੀਗੇ ਰਾਈਟ ਮੈਨੂੰ ਪਤਾ ਸੀ ਕੋਈ ਮਰਜ਼ੀ ਕੁਝ ਮਰਜ਼ੀ ਕਹੀ ਜਾਵੇ ਡੋਂਟ ਵਰੀ ਮੈਂ ਕਿਤੇ ਤੁਹਾਨੂੰ ਦਿੰਦਾ ਵੀ ਉਹ ਪੁਆਇੰਟ ਹਾਂਜੀ ਪੋਜ਼ਿਟਿਵ ਕਿੱਦਾਂ ਰੱਖਣਾ ਹਾਂਜੀ ਜੇ ਤੁਸੀਂ ਘਰ ਛੱਡ ਕੇ ਆਏ ਹੋ ਹਾਂਜੀ ਤੁਹਾਡੀ ਲਾਈਫ 'ਚ ਬਹੁਤ ਅਪਸ ਐਂਡ ਡਾਊਨਸ ਆਉਣੇ ਆ ਜੀ ਤੁਹਾਡੇ 'ਤੇ ਡਿਫੀਕਲਟ ਟਾਈਮ ਵੀ ਆਊਗਾ ਠੀਕ ਆ ਅਤੇ ਈਜ਼ੀ ਟਾਈਮ ਵੀ ਆਊਗਾ ਸੋ ਉਹਨਾਂ ਦੋਵਾਂ ਟਾਈਮਸ ਨੂੰ ਨਾ ਇਕੁਅਲ 'ਚ ਕਰਿਓ ਲਾਈਕ ਜਦੋਂ ਡਿਫੀਕਲਟ ਟਾਈਮ ਹੋਊਗਾ ਉਦੋਂ ਵੀ ਖੁਸ਼ ਰਹਿਣਾ ਜਦੋਂ ਵਧੀਆ ਟਾਈਮ ਹੋਊਗਾ ਉਦੋਂ ਵੀ ਖੁਸ਼ ਰਹਿਣਾ ਉਹਦੇ ਨਾਲ ਕੀ ਹੋਊਗਾ ਤੁਹਾਨੂੰ ਕਦੇ ਲਾਈਫ 'ਚ ਪ੍ਰੋਬਲਮ ਨਹੀਂ ਆਊਗੀ ਹਮੇਸ਼ਾ ਤੁਹਾਨੂੰ ਚੀਜ਼ ਪੋਜ਼ਿਟਿਵਿਟੀ ਦਊ ਵਾਹ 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 ਆਹ ਚੀਜ਼ ਮੈਨੂੰ ਸੁਣ ਕੇ ਨਾ ਅੱਜ ਮੈਨੂੰ ਕੁਛ ਹੱਦ ਤੱਕ ਇੰਨਾ ਹੋ ਰਿਹਾ ਵੀ ਮੈਂ ਕਿਸੇ ਮਾੜੇ ਜਿਹੇ ਚੰਗੇ ਬੰਦੇ ਨਾਲ ਰਹਿ ਰਿਹਾ ਹਾਂ ਲੋਟਸ ਆਫ ਟਾਈਮ ਦੈਟ ਵੀ ਫੀਲ ਡਾਊਨਫਾਲ ਐਂਡ ਉਸ ਟਾਈਮ ਆਪਾਂ ਨੂੰ ਕਿਸੇ ਦੇ ਸਾਥ ਦੀ ਲੋੜ ਹੁੰਦੀ ਹੈ ਅਤੇ ਜਿਸ ਟਾਈਮ ਆਪਾਂ ਇਕੱਲੇ ਹੁੰਦੇ ਹਾਂ ਅਤੇ ਸਭ ਤੋਂ ਵੱਡੀ ਗੱਲ ਕਿ ਆਪਾਂ ਉਸ ਟਾਈਮ ਡਿਪਰੈਸ਼ਨ 'ਚ ਨਾ ਜਾਓ ਠੀਕ ਆ ਆਪਣੇ ਉੱਤੇ ਆਪਣੀ ਕੇਅਰ ਕਰੋ ਅਤੇ ਸਿਰਫ ਮੇਰੇ ਜ਼ਿੰਦਗੀ ਦਾ ਮੇਰਾ ਅਸੂਲ ਆ ਤੁਹਾਨੂੰ ਸਾਥ ਚਾਹੀਦਾ ਆ ਤੁਹਾਨੂੰ ਮੋਢਾ ਚਾਹੀਦਾ ਕੋਸ਼ਿਸ਼ ਕਰੋ ਕਿ ਤੁਸੀਂ ਕਿਸੇ ਦਾ ਸਾਥ ਬਣ ਜਾਓ ਕੋਸ਼ਿਸ਼ ਕਰੋ ਕਿ ਅਗਰ ਕਿਸੇ ਨੂੰ ਤੁਹਾਡੇ ਹੈਲਪ ਦੀ ਲੋੜ ਆ ਤੁਹਾਡੀ ਸਾਥ ਦੀ ਲੋੜ ਆ ਤੁਸੀਂ ਉਹਦੀ ਹੈਲਪ ਕਰੋ ਕੁੜੀਆਂ ਨੂੰ ਛੱਡ ਕੇ ਬਾਈ ਰੱਬ ਤੁਹਾਡੀ ਆਪਣੇ ਆਪ ਮਦਦ ਕਰੂਗਾ ਤੇ ਤੁਹਾਨੂੰ ਵੀ ਸਾਥ ਮਿਲ ਜਾਣਾ ਹੁਣ ਆਪਾਂ ਇਹੀ ਗੱਲਾਂ ਬਾਤਾਂ ਨਾਲ ਵਲੌਗ ਦੀ ਬਾਕੀ ਆ ਦੇਖੋ ਸਮਾਪਤੀ ਕਰ ਲੱਗੇ ਆ ਸੋ ਗਾਈਜ਼ ਥੈਂਕ ਯੂ ਸੋ ਮੱਚ ਫੋਰ ਵਾਚਿੰਗ ਦਿਸ ਵੀਡੀਓ ਤੇ ਆਪਾਂ ਨੈਕਸਟ ਵਲੌਗ ਥੋੜਾ ਹੋਰ ਪ੍ਰੋਪਰਲੀ ਆਪਾਂ ਸਿਸਟਮੈਟਿਕ ਬਣਾਵਾਂਗੇ ਤਾਂ ਕਿ ਆਪਾਂ ਹਰ ਇੱਕ ਚੀਜ਼ ਨੂੰ ਪ੍ਰੋਸੈਸ ਬਾਈ ਪ੍ਰੋਸੈਸ ਫੋਲੋ ਕਰੀਏ
ਇਹ ਵਲੌਗ ਥੋੜਾ ਰੈਂਡਮ ਜਿਹਾ ਸੀਗਾ ਤਾਂ ਕਰਕੇ ਥੋੜਾ ਜਿਹਾ ਆਰਗੇਨਾਈਜ਼ ਨਹੀਂ ਸੀਗਾ ਬਟ ਸਟਿਲ ਆਈ ਐਕਸਪੈਕਟ ਤੁਹਾਨੂੰ ਵਧੀਆ ਲੱਗੇਗਾ ਵਲੌਗ ਕਿਉਂਕਿ ਇਸ 'ਚ ਆਪਾਂ ਕਾਫੀ ਨਵੇਂ ਬੰਦੇ ਮੇਰੇ ਨਾਲ ਦੇ ਸੀਗੇ ਪਹਿਲੀ ਵਾਰੀ ਜਿਹੜੇ ਆਏ ਸੀਗੇ ਉਹਨਾਂ ਨੂੰ ਆਪਾਂ ਇਨਕਲੂਡ ਕੀਤਾ ਹਨਾ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਆਪਾਂ ਹੋਰ ਕੰਟੈਂਟ ਬਣਾਵਾਂਗੇ ਲਾਈਕ ਕਰਨਾ ਨਾ ਭੁੱਲਿਓ ਸ਼ੇਅਰ ਜ਼ਰੂਰ ਕਰਿਓ ਜਿਹੜੇ ਵੀ ਤੁਹਾਡੇ ਦੋਸਤ ਨੇ ਕੈਨੇਡਾ ਇੰਡੀਆ ਜਿੱਥੇ ਵੀ ਰਹਿੰਦੇ ਨੇ ਅਤੇ ਕੁਛ ਕਹਿ ਰਹੇ ਸੀਗੇ अगली बारी बैठ के टेबल ते बैठ के बनावांगे ताकि सारे बच्चों सितंबर इंटेक आने वाला है ना काफ़ी बच्चे सर्च करते मैं भी जिदा सर्च किया मैंने भी कितने कॉन्टैक्ट मिले रैंडम की तो आप एक नवा वीडियो बनावे तो आप सारे बैठा तो अपने एक्सपीरियंस शेयर करा तो मेरी यही दरख्वास्त है सारे कि अपने लाइफ के बारे डिसीजन हमेशा सोच समझ के लो किसी गलत रास्ते ना जाओ नशे पत्ते तो दूर रहो इस इनफ्लुएंस नहीं होना गलत काम है ना किसी यार दोस्तों के पिछले लग के कभी भी कोई गलत काम ना करो क्योंकि यही चीज सारे सब तो ज्यादा बच्चों को पेंड जाती है यार चलो शोए वर्गे लवी वर्गे दारू दूर है कोई नी कद कद शुगल मेला कर ली दा कोई चक्कर नी चलो की लग गया वीडियो चल रही है बाद च गल कर दे ना भुल्यो सबसक्राइब कर दो मुंडे नू नेक्स्ट वीडियो ओके।